ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਪ੍ਰੈਲ ਦੀ 29 ਤਰੀਕ ਮੈਂ ਗੁਰਮੀਤ ਸਿੰਘ ਕੈਲੀਫੋਰਨੀਆ। ਸੋ ਇੱਕ ਮੰਦਭਾਗੀ ਖਬਰ ਆਈ ਆ ਟੈਕਸਸ ਤੋਂ। ਆਪਣੇ ਪੰਜਾਬੀਆਂ ਦਾ ਇੱਕ ਪੁੰਜ ਟਰੱਕ ਸਟਾਪ ਸੀ ਹਾਈਵੇ 59 ਤੇ ਟੈਕਸਸ ਦੇ ਵਿੱਚ। ਸੋ ਸਵੇਰੇ ਤੜਕੇ ਵੀਰੇ ਹੁਣੇ ਕੰਮ ਕਰਕੇ ਸੁੱਤੇ ਪਏ ਸੀ। ਦੋਨੇ ਪੰਜਾਬੀ ਆ ਜਿਨ੍ਹਾਂ ਦੀ ਮੌਤ ਹੋ ਗਈ ਆ। ਇਹ ਦੋਨਾਂ ਨੇ ਜੋ ਢਾਬਾ ਬੰਦ ਕਰਕੇ ਰਾਤ ਨੂੰ ਸੁੱਤੇ ਪਏ ਤਾਂ ਸਵੇਰੇ 3-3:30 ਵਜੇ ਉੱਥੇ ਅੱਗ ਲੱਗ ਗਈ। ਤਕਰੀਬਨ ਜਦੋਂ ਤੱਕ ਪੁਲਿਸ ਆਈ, ਫਾਇਰ ਫਾਈਟਰ ਆਏ ਤਾਂ ਅੱਧਾ ਕੁ ਢਾਬਾ ਸੜ ਚੁੱਕਾ ਸੀ ਔਰ ਇਹਨਾਂ ਦੀ ਮੌਤ ਹੋ ਗਈ ਕਿਉਂਕਿ ਇਹ ਦੂਜੀ ਮੰਜ਼ਿਲ ਤੇ ਸੁੱਤੇ ਪਏ ਸੀ ਉੱਤੇ। ਸੋ ਇਹ ਕੈਲੀਫੋਰਨੀਆ ਦੇ ਰਹਿਣ ਵਾਲਾ ਵੀਰੇ ਦਾ ਭਰਾ ਜਿਹੜਾ ਉੱਥੇ ਗਿਆ ਆ। ਸੋ ਉਹਨਾਂ ਨੇ ਦੱਸਿਆ ਕਿ ਹਜੇ ਕੋਈ ਉਹਨਾਂ ਦੀ ਪਛਾਣ ਜਾਂ ਹਜੇ ਤੱਕ ਕੁਝ ਨਹੀਂ ਉਹਨਾਂ ਨੇ ਨਸ਼ਰ ਨਹੀਂ ਕੀਤਾ, ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਨਹੀਂ ਦਿੱਤੀ। ਪਰ ਇਹ ਮਾੜੀ ਖਬਰ ਆ ਸਾਡੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ। ਭਾਈ ਇਹਨਾਂ ਪਰਿਵਾਰਾਂ ਨਾਲ ਸਾਡੀ ਹਮਦਰਦੀ ਆ ਕਿਉਂਕਿ ਅਸੀਂ ਬਹੁਤ ਸਾਰੇ ਲੋਕ ਇੱਥੇ ਕੰਮ ਕਰਨ ਆਉਂਦੇ, ਪੈਸਾ ਕਮਾਉਣ ਆਉਂਦੇ ਆ, ਪਰ ਕਈ ਵਾਰ ਜੋ ਅਸੀਂ ਸੋਚਦੇ ਉਹ ਨਹੀਂ ਹੁੰਦਾ। ਸੋ ਤੁਸੀਂ ਵੀਡੀਓ ਹੀ ਦੇਖ ਸਕਦੇ ਆ ਦੋ ਵੀਰਿਆਂ ਦੀ ਪੰਜਾਬੀ ਭਾਈਚਾਰੇ ਦੀ ਸੋਗ ਦੀ ਲਹਿਰ ਆ ਭਾਈ, ਕਿਉਂਕਿ ਇਹ ਦੋਨੇ ਪੰਜਾਬੀ ਆਪਣੇ ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਵੀਡੀਓ। ਧੰਨਵਾਦ ਸਾਰਿਆਂ ਨੂੰ। And 2 people are dead after an early morning fire at a truck stop and restaurant in Cass County, Texas. The Cass County Sheriff's Office says deputies were called around 5 this morning to a business fire at a truck stop and Indian restaurant on U.S. Highway 59 in Queen City, Texas. When crews arrived, they found less than half of the building in flames. Authorities say 2 people were found dead, but they have not been identified. Investigators are still working on how the fire started.